अज साडे प्रदेश प्रधान अश्विनी शर्मा जी वालों सारे पंजाब दे विच 117 विधानसभा दे उपर धरना प्रदर्शन हो रहा है और ये जिहड़ी सुत्ती हुई अन्नी बोली सरकार है कांग्रेस की साढ़े 3 साल पौने 4 साल हो गए ने इन्होंने नकली शराब बेची है चिट्टा बेचा है और इन्होंने होर कोई काम नहीं किया। मैं कैप्टन साहब नूं पुछना चाहना कैप्टन साहब तुसी गुटका साहब नूं हाथे च पकड़ के सौं खाधी सी कि 4 हफ्तियां च नशा मुक्त करावांगे और अज तुसी घर घर च नशा वेख रहे हैं। साढ़े 150 दे वीर मेरे भरा मेरे जिहड़े मर चुके ने उन्हां दे परिवार दा दसो तुसी की कीता वे। असीं इह वी मंग करने आ वी उन्हां नूं 25-25 लाख रुपए का मुआवजा मिलना चाहिए वे और घट्टो घट्ट परिवार दे जो इक इक बंदे नूं नौकरी मिलनी चाहिए है। और कैप्टन साहब तुसी घर सुते हो तुसी अपने कीता वे कैप्टन साहब ਤੁਸੀਂ ਪ੍ਰੋਮਿਸ ਕੀਤਾ ਸੀ ਤੁਸੀਂ ਵਾਅਦਾ ਕੀਤਾ ਸੀ ਜਦੋਂ ਸਰਕਾਰ ਵਿੱਚ ਆਏ ਸੀ ਵੀ ਅਸੀਂ 4 ਹਫ਼ਤਿਆਂ 'ਚ ਨਕਸ਼ਾ ਮੁਕਤ ਕਰਾ ਦੇਵਾਂਗੇ ਗੁੱਟਾ ਸਾਹਿਬ ਨੂੰ ਹੱਥ 'ਚ ਪਕੜ ਕੇ ਔਰ ਅੱਜ ਤੁਸੀਂ ਆਪਣੇ ਘਰਾਂ 'ਚ ਸੁੱਤੇ ਹੋਏ ਹੋ ਸਾਰਾ ਪੰਜਾਬ ਤੁਹਾਡੀ ਸਰਕਾਰ ਨੂੰ ਰੋ ਰਿਹਾ ਵੇ ਤੁਹਾਡੀ ਅੰਨੀ ਬੋਲੀ ਸਰਕਾਰ ਨੂੰ ਅਸੀਂ ਜਗਾਉਣ ਵਾਸਤੇ ਸਾਰਾ ਪੰਜਾਬ ਅੱਜ ਧਰਨੇ 'ਤੇ ਬੈਠਾ ਵੇ। ਭਾਰਤ ਮਾਤਾ ਕੀ ਜੈ। ਜਦ ਕਿ ਤੁਹਾਨੂੰ ਪਤਾ ਕੋਵਿਡ-19 ਦੇ ਕਾਰਨ ਸੀਪੀ ਸਾਹਿਬ ਦੇ ਵੀ ਆਦੇਸ਼ ਸੀ 5 ਪੰਜਾਂ ਤੋਂ ਵੱਧ ਆਪਾਂ ਬੰਦੇ ਨਹੀਂ ਇਕੱਠੇ ਹੋ ਸਕਦੇ। ਪੰਜਾਬ ਦੇ ਅੰਦਰ ਕੋਵਿਡ ਤੋਂ ਵੀ ਵੱਧ ਨਸ਼ੇ ਜਿਹੜੀ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰੇ ਨੇ ਉਹ ਬਹੁਤ ਹੀ ਮਦਭਾਗੀ ਘਟਨਾ ਵਾ। ਬਿਲਕੁਲ ਠੀਕ ਹੈ ਕੋਵਿਡ-19 ਦੇ ਕਰਕੇ ਸੋਸ਼ਲ ਡਿਸਟੈਂਸਿੰਗ ਚਾਹੀਦੀ ਆ, ਲੇਕਿਨ ਜਿਹੜੇ ਲੋਕ ਕੁਛ ਪੀ ਕੇ ਮਰ ਰਹੇ ਨੇ ਉਹਨਾਂ ਨੂੰ ਵੀ ਬਚਾਉਣਾ ਵਾ। ਇਹ ਕੈਪਟਨ ਦੀ ਸਰਕਾਰ ਜਿਹੜੀ ਸੁੱਤੀ ਹੋਈ ਸਰਕਾਰ ਜਿਹੜੀ ਅਰੂਸਾ ਦੇ ਨਾਲ ਆਪਣੇ ਮਹਿਲਾ ਦੇ ਵਿੱਚ ਬੈਠ ਕੇ ਆਦੇਸ਼ ਦੇ ਰਿਹਾ ਔਰ ਉਹਦੇ MLA ਦੀ ਸੁਰੱਖਿਆ ਦੇ ਵਿੱਚ ਸਰਕਾਰ ਦੀ ਪੁਲਿਸ ਔਰ ਆਫੀਸਰ ਲਾਬੀ ਦੇ ਸੁਰੱਖਿਆ ਦੇ ਵਿੱਚ ਸ਼ਰਾਬ ਨਕਲੀ ਸ਼ਰਾਬ ਦਾ ਧੰਦਾ ਹੋ ਰਿਹਾ ਉਹਨੂੰ ਜਗਾਉਣ ਲਈ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਅੱਜ ਇਹ ਧਰਨਾ ਕੇਂਦਰੀ ਵਿਧਾਨ ਸਭਾ ਦੇ ਹਲਕਾ ਇੰਚਾਰਜ ਗੁਰਦੇਵ ਸ਼ਰਮਾ ਦੇਵੀ ਜੀ ਔਰ ਪ੍ਰਭਾਰੀ ਅਸ਼ਵਨੀ ਬਹਿਲ ਜੀ ਹੋਰ ਸਾਰੇ ਸਾਥੀਆਂ ਨੂੰ ਮਿਲ ਕੇ ਅੱਜ ਇਹ ਧਰਨਾ ਲਗਾਇਆ ਗਿਆ। ਅਸੀਂ ਮੰਗ ਕਰਦੇ ਹਾਂ ਰਾਸ਼ਟਰਪਤੀ ਜੀ ਨੂੰ ਵੀ ਐਸੀ ਗੰਦੀ ਔਰ ਘਟੀਆ ਸਰਕਾਰ ਨੂੰ ਬਰਖਾਸਤ ਕੀਤਾ ਜਾਵੇ। ਮੈਂ ਅੰਕਿਤ ਬਤਰਾ ਸੈਂਟਰ ਕੌਂਸਟੀਚੁਐਂਸੀ 'ਚ ਮੰਡਲ ਪ੍ਰਭਾਰੀ ਸੁਹਾਨੀ ਬਿਲਡਿੰਗ ਮੰਡਲ ਤੋਂ ਅੱਜ ਅਸੀਂ ਸੈਂਟਰ ਹਲਕੇ ਦੇ ਵਿੱਚ ਧਰਨਾ ਲਗਾਇਆ ਹੈ ਕੈਪਟਨ ਸਰਕਾਰ ਵਿਰੁੱਧ। ਜਿਹੜੇ 150 ਤੋਂ ਵੱਧ ਬੰਦੇ ਇੱਕ ਨਕਲੀ ਸ਼ਰਾਬ ਜਿਹੜੀ ਬਣਾ ਰਹੇ ਸੀ ਉਹਦੇ 'ਚ ਮਰੇ ਹੈ, ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਮੈਨੂੰ ਲੱਗਦਾ ਹੈ ਕੈਪਟਨ ਸਰਕਾਰ ਇਹ ਸ਼ਰਾਬ ਬਣਾ ਰਹੀ ਹੈ, ਇਹ ਕੈਪਟਨ ਸਾਹਿਬ ਖੁਦ ਬਣਾ ਰਹੇ ਤਾਂ ਹੀ ਕੋਈ ਦੋਸ਼ੀਆਂ 'ਤੇ ਕਾਰਵਾਈ ਨਹੀਂ ਹੋ ਰਹੀ। ਅੱਜ ਅਸੀਂ ਦੋਸ਼ੀਆਂ ਦੇ ਵਿਰੁੱਧ ਧਰਨੇ 'ਤੇ ਬੈਠੇ ਹਾਂ, ਸੋਸ਼ਲ ਡਿਸਟੈਂਸ ਦੇ ਧਿਆਨ ਰੱਖਦੇ ਹੋਏ। ਅੱਜ ਅਸੀਂ ਸੈਂਟਰ ਕੌਂਸਟੀਚੁਐਂਸੀ 'ਚ ਸ਼੍ਰੀ ਗੁਰਦੇਵ ਸ਼ਰਮਾ ਦੇਵੀ ਜੀ ਦੇ ਗਵਾਹੀ ਦੇ ਵਿੱਚ ਅਸੀਂ ਅੱਜ ਧਰਨੇ 'ਤੇ ਬੈਠੇ ਹਾਂ ਔਰ ਸਾਡੀ ਮੰਗ ਹੈ ਕੈਪਟਨ ਸਰਕਾਰ ਨੂੰ ਕਿ ਜਿਹੜੀ ਇਹ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਹੈ, ਪੰਜਾਬੀਆਂ ਨੇ ਵੋਟਾਂ ਪਾਈਆਂ ਹੈ ਔਰ ਜਿਹਨੂੰ ਤੁਸੀਂ ਮਾਰ ਕੇ ਇਹ ਮੈਨੂੰ ਲੱਗਦਾ ਨਹੀਂ ਤੁਸੀਂ ਵੋਟਾਂ ਲਓਗੇ, ਬੜੀ ਸ਼ਰਮ ਵਾਲੀ ਗੱਲ ਹੈ ਜਿਹੜੀ ਤੁਸੀਂ ਖੁੱਡਾਂ 'ਚ ਬੈਠੇ ਹੋ। ਔਰ ਅੱਜ ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਇਸੇ ਕਰਕੇ ਅੱਜ ਅਸੀਂ ਧਰਨੇ 'ਤੇ ਬੈਠੇ ਹਾਂ। ਜੈ ਹਿੰਦ ਜੈ।